धोते प्रीत कपड़े? हाँ बेबे धोते, बस आ चुन्नी जी रह गई सी। चल मैं सुकने पाउनी आ, तू दाल रोटी बना ले। ठीक है बेबे। कुड़े प्रीत आज काहदी सब्जी बनावेंगी? बेबे सब्जी तो कोई है नहीं, करे आलू पए सी, मैं सोचा आलू बड़िया ही बना लेनी आ। चल बना ला भाई, देखी मिर्चा घट पाई थोड़ी जी। कोई ना बेबे, घट पा दूंगी। चलो ऐ करी फिर सब्जी चीर के ना मेनू चाह दी कुट बना दी। कोई ना बेबे, एक बारी सब्जी बना ला फिर चाह बना लेनी आ। ठीक है भाई। बेबे मेनू लगता तेरे फोन आई जांदे। ले दस, आ फोन भी नहीं बैठन दिंदा। चल देख दी हां की दा आई जांदा। चल देख ला बेबे। हेलो, सत श्री अकाल भाई, ठीक है? ठीक ठाक वधिया वीरे। हां मैं करी हां वीरे, आजी मैं किथे जाना है। ठीक है वीरे, जदों मर्जी आजी। सत श्री अकाल वीरे। संधारे पिछे आप ही फोन करे, मोह प्यारी आप ही संधारा देके जांदे ने बिन मंगे। अच्छा बेबे, फिर तो तेरे पेके बाले ही चंगे ने, जेडे तेन हुण तक संधारा दिंदे ने ओह भी बिना मंगे। नहीं अज कल भरा भरजाइया कित्थे पुछदे ने। होर पुत्त, ये तो मोह प्यार की गल है, जे मैं उन्होंने प्यार करदी हाँ तो वह मैनू भी करते ने। हाँ बेबे आ गल तो है। वेखी मेरे नाल तो बेबे ही किस्मत वाली है, जेडे ओदे पेके उन्हूं हाल तक पुछदे है, नाले हर त्योहार भी देंदे है। मेरे पेके तो मैनू पुछदे भी नहीं, नाले उन्होंने तो ऐ भी नहीं है कभी कुछ देना कि ना देना। कितने ऐ ना हो बे, बेबे का संधारा मेरे तो पहला आ जाए तो मेरी बेइज्जती हो जाए। मैं करती हाँ वीरे नूं फोन लानी हाँ भी वीरे मैनू संधारा दे के जाओ, कितने बेबे का पहला आ गया संधारा मेरे नालों तो मेरी बहुत बेइज्जती होनी है, वो की कहणगे। लाइया रह जाने बापू, पहला कड्ढे दी कख तां फोन की दा आ गया। हाँ हेलो सत श्री अकाल भैने, मैं तेनू ही याद करी जांदा सी बई। याद तो बई ठीक है, पर माड़ा मोटा ऐ भी सोच लिया करो भी भैन नूं कुछ लैना देना भी हुंदा, सोण दा मिन्ना चली जांदा। तुसीं ऐ दसो मैनू संधारा कदों दे के जाणा? ओहो भैणे दे जांगे संधारा, किड्डी गल आ, ऊं ही ना सोची जाया कर भैणे। लै दस कहिंदा ऐ ही ना सोची, चल ऐ किवें ना सोचा, मेरी सस दा संधारा आ जाणा एक दो दिनां तक, मैनू नहीं पता, मैनू भी मेरा संधारा दे के जाओ। ओहो भैणे दे जांगे संधारा, कोई ना दे जांगे। मैनू नहीं पता, मैनू मेरा संधारा दे जो, ते मेरी सास तो पहला आना चाहिदा मेरा संधारा, किते ऐ ना होवे तुसी मेरी बेइज्जती करा दो। ओहो भैणे जिवें तू कहेंगी उवें कर लांगे, कोई ना एक दो दिन च आ जांगे संधारा देण भैणे। चल ठीक है वीरे, मैं जानी हूँ मेरी सास बुलाई आंदी है, ते छेती दे जी मेरा संधारा। ओह चंगा भैणे, कोई ना, ठीक है भाई। चल ठीक है वीरे, फिर मैं रखती हूँ।
बेबे चाह लिया पुत लियानी आ बेबे बापू फिर देना की है बाला तो आपां ऐतकी दिता नहीं जाना तू ऐ करी बिस्कुट लै जी एक दो सूट घरे पे होंगे वो लै जी ते नाल मठियाई दा डब्बा भी लै जी ऐ दस फिर बिस्कुट देसी घ्यो दे ले जाने नी कि दूजे ना ना देसी घ्यो दे किथे दित्ते जाने तू दूजे लै जी कोई ना जदों पैसे होए बिस्कुट देसी घ्यो दे आपां दे आवांगे चलो तां ठीक है फिर संधारा देण कदों जाना है कोई ना एक दो दिनां तक बाग चली चल ठीक है फिर बापू चल आह जिहड़े कख रहिंदे आ जा कढ लई आपां चल चल फिर प्रीत टिफिन लिया यार मैं लेट हुई जाना हां जी आ रही हां बस दो मिनट लिया लिया जल्दी लिया के ते मेनू होर ना लेट करा दी आ लो थोड़ा टिफिन शुक्रा शुक्रा तू अज टिफिन लिया नहीं हुन ते लगे सी अज भी लेट करा देना तुसी नहीं नहीं बस काम कर रही थी चल ठीक है फिर मैं चलदा जे कुछ मंगवाना तो दस दे नहीं नहीं हाल तो सारा कुछ पियागा जे चाहिदा होया मैं तुम्हें मैसेज कर दूं ओके चल ठीक है फिर हां जी ठीक है कुछ लाता झाड़ू प्रीत हाँ बेबे बस लाता रसोई को रह गया अच्छा अपन ने अज खीर पूड़े बना लो सौन चंगे होंगे ने हाँ बेबे कोई ना बना लेंगे नाले सियाने कहते होंगे भाई सौन च खीर पूड़े बनाए चंगे होंगे ने पर बेबे मैनू पूड़े तो आंदे नहीं गे मैं खीर बना दूंगी तुसी बना दो पूड़े कोई ना पुत्ता पर रल मिल के बना लेंगे तू खीर बना ली मैं पूड़े बना लूं हाँ बेबे ठीक है नहीं मेरा भीर आ गया ठीक हां ठीक हां और सारे ठीक ने सब ठीक भाभी नहीं आई ओ बस नु काम सी करे थोड़ा जा अच्छा की काम थी वीरे बस ओदे भाई ने आना थी अज अच्छा अरे पने वाले तेरा सूट अच्छा नहीं सूट नहीं सूट देखा नहीं कितना सोहना है नहीं बहुत सोहना सूट था भाई आई है पने बस ਉਹਨਾਂ ਤੇ ਪਸੰਦ ਆ ਗਿਆ ਹਾਂ ਪਸੰਦ ਆ ਨਾ ਆ ਸੂਟ ਦੀ ਕੀ ਲੋੜ ਤੀ ਭਾਈ ਇੰਨਾ ਖਰਚਾ ਕਿਉਂ ਕਰਦਾ ਹੁੰਨਾ ਤੂੰ ਲੈ ਭੈਣੇ ਇਹ ਤੇ ਖਰਚੇ ਲਈ ਕੀ ਗੱਲ ਆ ਇਹ ਸਾਡਾ ਫਰਜ਼ ਹੈ ਇਹ ਤੂੰ ਸਾਡਾ ਕਰਦੇ ਸੀ ਤੇਰਾ ਕਰ ਦਿੰਨੇ ਆ ਇਹ ਤਾਂ ਹੈਗਾ ਭਾਈ ਹਾਂ ਆਏ ਆ ਮੈਨੂੰ ਤਾਂ ਕੱਲਾ ਡੱਬਾ ਹੀ ਬਹੁਤ ਆ ਆ ਕੇ ਮਿਲ ਜਿਆ ਕਰੋ ਉਹ ਚੱਲ ਕੋਈ ਨਾ ਭੈਣੇ ਇਹਦਾ ਸੂਟ ਦੀ ਕਿਹੜੀ ਗੱਲ ਆ ਅੱਛਾ ਫਿਰ ਭਰਜਾਈ ਦਾ ਭਾਈ ਆ ਗਿਆ ਹੈ ਤਾਂ ਨਹੀਂ ਆਈ ਹਾਂ ਹਾਂ ਉਹਦਾ ਫੋਨ ਆਇਆ ਸੀ ਕਹਿੰਦਾ ਮੈਂ ਆਉਂਗਾ ਉਹ ਕਹਿੰਦੇ ਚੱਲ ਤੁਸੀਂ ਜਾਇਓ ਆਪਾਂ ਕਿਤੇ ਫੇਰ ਜਾਇਆਵਾਂਗੇ ਮੈਂ ਕਿਹਾ ਚੱਲ ਕੋਈ ਨਾ ਚੱਲ ਭਾਈ ਮਿਲਿਆ ਕੇ ਲੈ ਜੀ ਨਾਲੇ ਤਾਂ ਬੱਚੇ ਆ ਜਾਣਗੇ ਨਾਲੇ ਉਹ ਆ ਜੂਗੀ ਹਾਂ ਹਾਂ ਕੋਈ ਨਾ ਪੱਕਾ ਪੱਕਾ ਛੁੱਟੀਆਂ ਹੋਣੇ ਜਵਾਕਾਂ ਨੂੰ ਅੱਗੇ ਹਾਂ ਹੀ ਕਹਿੰਦੇ ਆ ਲਿਆ ਕੇ ਲੈ ਕੇ ਆਈ ਭਾਈ ਹਾਂ ਹਾਂ ਭੈਣੇ ਕੋਈ ਗੱਲ ਨਹੀਂ ਪ੍ਰੀਤ ਪੁੱਤ ਚਾਹ ਲਿਆ ਤੇਰੇ ਮਾਮੇ ਵਾਸਤੇ ਲੈ ਦੇਖ ਲੈ ਭਾਈ ਕੀ ਲੋੜ ਤੀ ਸੂਟ ਦੀ ਇੰਨਾ ਮਹਿੰਗਾ ਸੂਟ ਲਿਆ ਆਇਆ ਤੂੰ ਕੋਈ ਨਾ ਭੈਣੇ ਫਿਰ ਕਿਹੜੀ ਗੱਲ ਹੋ ਗਈ ਉਹ ਦਾ ਰੰਗ ਤਾਂ ਮੇਰੇ ਪਸੰਦ ਦਾ ਹੈ ਭਾਈ ਪਾਉਣ ਵਾਲਾ ਪਤਾ ਸੀ ਮੈਨੂੰ ਤਾਂ ਹੀ ਲੈ ਕੇ ਆਇਆ ਸੀ ਕਿੰਨੇ ਕਦਾ ਆ ਗਿਆ ਉਹ ਚੱਲ ਕਿੰਨੇ ਤੋਂ ਕੀ ਲੈਣਾ ਤੈਨੂੰ ਪਸੰਦ ਆ ਭੈਣੇ ਬਸ ਠੀਕ ਹੈ ਹਾਂ ਨਾ ਮੈਨੂੰ ਬਹੁਤ ਪਸੰਦ ਆ ਬਸ ਠੀਕ ਹੈ ਭੈਣੇ ਹੋਰ ਦੱਸੋ ਠੀਕ ਆ ਮੈਂ ਦਿਆ ਇੱਕ ਪੀਪਾ ਡੱਬਾ ਲਿਆਇਆ ਸੂਟ ਲਿਆਇਆ ਇੱਕ ਡੱਬਾ ਹੀ ਬਹੁਤ ਹੁੰਦਾ ਮੈਨੂੰ ਤਾਂ ਓਏ ਮੇਰ ਕੀ ਹੋ ਗਿਆ ਇਹ ਤਾਂ ਹਲੇ ਘੱਟ ਲੱਗਿਆ ਉਹ ਤਾਂ 40 ਦਾ ਤੇ ਇੰਨੀ ਕਿ ਲਿਆਦਾ ਨਹੀਂ ਮੈਂ ਹੋਰ ਲਿਆਉਂਦਾ ਅੱਛਾ ਹੋਰ ਭੈਣੇ ਨਾ ਇੰਨਾ ਖਰਚ ਨਾ ਕਰਿਆ ਕਰ ਕੋਈ ਨਾ ਹੋਰ ਲਿਆ ਪ੍ਰੀਤ ਪੁੱਤ ਚਾ कर दूंगी ਹੋ ਗਿਆ ਉਹ ਕੰਮ ਜਿਹਦਾ ਡਰ ਸੀ
ਮੇਰੇ ਪੇਕਿਆਂ ਦਾ ਵੀ ਸਰਿਆ ਹੀ ਪਿਆ ਪਹਿਲਾਂ ਲੋ ਤਾਂ ਮੈਂ ਪੁੱਛੀ बापू पैन का फोन आई जाता है। हेलो भैन सत्या तो ठीक है पर थोनू माड़ी मोटी शर्म हैगी है कि नहीं की मतलब भैन तेरा मतलब तो साफ आ मैं थोनू पहला पहला कहा सी भी मेरा पहला पहला संधारा दे दियो अज मेरी सस दा आ भी गया तो थोड़ा हाल तक कोई पता ही नहीं हैगा ओहो भैने संधारा तो देन आना दी मैं बीमार हो गया दी ता नहीं आया गया भैने कल नू आवांगी चल कोई ना फिर कल नू आ जी ते वधिया वधिया समान लेके आई नाले बिस्कुट भी देसी घिओ दे लेके आई ते सूट ना काले पीले दे ना चक लिया अजकल ना अंग्रेजी रंग चली आंदे ने ओ लेके आई अच्छा ते सारे वास्ते वधिया वधिया सूट ले आई हुण मेरी एनी बेइज्जती तां तुसीं कराई दित्ती घटो घट समान वधिया लिया के तां मेरी बची कुची इज्जत बचा लियो ते नाले मेरी टूम ते छल्ले बारे की सोचा है बने टूम साडा तां भैणे पहली हत्थ टैट है टूम छल्ले बारे तां असीं सोचे ही नहीं भैणे चल ठीक है भैने कोई ना कर दे कोई ना हिला देख दे हाँ मेनू नहीं पता मेनू कोई टूम जो थला करा के दे दो बस तो की हो गया क्यों बुड़बुड़ करी जाने हाँ हुन मैं थोनू बुड़बुड़ कर दी लग गया ਬੁੜਬੁੜ ਨਾ ਕਰਾਂ ਤਾਂ ਹੋਰ ਕੀ ਕਰਾਂ ਉਹ ਗੱਲ ਤਾਂ ਦੱਸੋ ਕੀ ਹੋਈ ਆ ਕਿ ਐਵੇਂ ਬਸ ਬੁੜਬੁੜ ਕਰੀ ਜਾਂਦੇ ਅੱਜ ਮਾਮਾ ਜੀ ਆਏ ਸੀਗੇ ਬੇਬੇ ਦਾ ਸੰਧਾਰਾ ਦੇ ਕੇ ਗਏ ਨੇ ਤੇ ਇੱਕ ਮੇਰੇ ਪੇਕਿਆਂ ਨੂੰ ਦੇਖ ਲਓ ਸੰਧਾਰੇ ਦਾ ਨਾਮ ਹੀ ਨਹੀਂ ਹੈਗਾ ਤੇ ਜਦੋਂ ਮੈਂ ਵੀਰੇ ਨੂੰ ਟੂਮ ਬਾਰੇ ਕਿਹਾ ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ ਹੁਣ ਦੱਸੋ ਇਸ 'ਚ ਮੇਰੀ ਕੀ ਗਲਤੀ ਹੈ ਤੇ ਤੂੰ ਸਹੀ ਵੀ ਕੀ ਕਿਹਾ ਉਹ ਕਾਂਬੜੀ ਐਵੇਂ ਲਾਲਚ ਨਹੀਂ ਕਰੀ ਜਿੰਨਾ ਅਗਲਿਆਂ ਕੋਲ ਹੋਊਗਾ ਅਗਲੇ ਦੇ ਦੇਣਗੇ ਨਾਲੇ ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਕਮੀ ਹੈ ਰਹੀ ਗੱਲ ਟੂਮ ਛੱਲੇ ਦੀ ਤੂੰ ਮੈਨੂੰ ਦੱਸ ਕੀ ਲੈਣਾ ਮੈਂ ਤੈਨੂੰ ਕਰਾ ਦਿੰਦਾ ਰਹੇ ਨਾ ਤੁਸੀਂ ਕਮਲੇ ਦੇ ਕਮਲੇ ਜਿਹੜੀ ਟੋਰ ਮੇਰੇ ਉਹਨਾਂ ਦੇ ਟੂਮ ਲਿਆਏ ਨਾਲ ਬਣਨੀ ਹੈ ਉਹ ਤੁਹਾਡੇ ਟੂਮ ਲਿਆਏ ਨਾਲ ਬਣ ਜੂਗੀ ਕਿਤੇ ਐ ਨਾ ਹੋ ਜੇ ਟੋਰ ਬਣਾਉਂਦੀ ਆਪਣੇ ਰਿਸ਼ਤੇ ਦਾ ਤੋਂ ਬੈਠੇ ਓਏ ਕੀ ਟੂਮ ਛੱਲਾ ਕਹੀ ਜਾਂਦਾ ਸੀ ਉਹ ਬਾਪੂ ਭੈਣ ਦਾ ਸੰਧਾਰੇ ਤੇ ਕੋਈ ਟੂਮ ਛੱਲਾ ਮੰਗਦੀ ਹੈ ਹੁਣ ਦੱਸ ਕਿਵੇਂ ਕਰੀਏ ਉਹ ਕਰਨਾ ਤਾਂ ਕੀ ਆ ਪੁੱਤ ਆਪ ਤੋਂ ਬਾਅਦ ਜਿੰਨਾ ਸਰਦਾ ਆਪ ਤਾਂ ਉਨੀ ਦੇਵਾਂਗੇ ਉਹ ਭੈਣ ਦਾ ਕਹਿੰਦੀ ਸੰਧਾਰੇ ਜੇ ਕੋਈ ਨਾ ਕੋਈ ਟੂਮ ਜ਼ਰੂਰ ਲੈ ਕੇ ਆਓ ਨਹੀਂ ਆਉਣ ਦੀ ਲੋੜ ਨਹੀਂ ਮੈਂ ਤਾਂ ਐਂ ਕਹਿਣਾ ਬਾਪੂ ਆਪਾਂ ਆੜਤੀ ਤੋਂ ਫੜ ਲੈਣੇ ਪੈਸੇ ਹਾੜੀ ਵੇਲੇ ਮੋੜ ਦਾਂਗੇ ਪੁੱਤ ਜੇ ਆਪਾਂ ਐਤਕੀ ਦੇਤਾ ਤਾਂ ਉਹਨੂੰ ਸੁਭਾਅ ਪੈ ਜਾਊਗਾ ਆਪਾਂ ਆਪਦੇ ਘਰ ਬਾਰੇ ਵੀ ਸੋਚਣਾ ਆਪਾਂ ਤੋਂ ਜਿੰਨਾ ਸਰਿਆ ਆਪਾਂ ਉਹਨਾਂ ਦੇ ਦਾਂਗੇ ਤੂੰ ਲੈ ਜੀ ਕੋਈ ਨਾ ਫਿਰ ਬਾਪੂ ਐਂ ਕਰ ਲਾਂਗੇ ਕੀ ਗੱਲ ਪ੍ਰੀਤ ਚੁੱਪ ਕਰੀ ਜੀ ਬੈਠੀ ਆ ਕੁਛ ਦੁੱਖਦਾ ਪੁੱਤ ਨਾ ਨਾ ਬੇਬੇ ਕੁਛ ਨਹੀਂ ਫਿਰ ਐਂ ਕਿਉਂ ਬੈਠੀ ਮੂੰਹ ਜਿਹਾ ਫਲਾਈ ਅੱਜ ਨਾ ਬੇਬੇ ਵੈਸੀ ਬਸ ਵੈਸੀ ਕਿਉਂ ਦੱਸ ਤਾਂ ਸਹੀ ਜੇ ਕੋਈ ਤਕਲੀਫ ਹੈ ਨਾ ਕੋਈ ਤਕਲੀਫ ਨਹੀਂ ਬੇਬੇ ਉਹ ਲੈ ਮੇਰਾ ਬਾਈ ਆ ਗਿਆ ਬੇਬੇ ਚਲ ਆ ਜਾ ਪੁੱਤ ਆ ਜਾ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਪੁੱਤ ਹੋਰ ਠੀਕ ਹੋ ਹਾਂਜੀ ਬੈ ਠੀਕ ਹੈ ਹਾਂ ਬਸ ਇਹ ਸਾਰੇ ਠੀਕ ਠਾਕ ਹੋਰ ਤੇਰੀ ਮੰਮੀ ਡੈਡੀ ਹੋਰੀ ਸਾਰੇ ਠੀਕ ਨੇ ਮਤਲਬ ਹੋਰ ਤੁਸੀਂ ਦੱਸੋ ਤੁਹਾਡੀ ਸਿਹਤ ਕਿਵੇਂ ਸਿਹਤ ਤਾਂ ਠੀਕ ਨੇ ਪੁੱਤ ਹੁਣ ਤੈਨੂੰ ਪਤਾ ਹੀ ਹੈ ਉਮਰ ਹੋ ਰਹੀ ਆ ਬੋਡੇ ਕਿਤੇ ਦੁਖਦੇ ਰਹਿੰਦੇ ਨੇ ਚਲੋ ਹੋਰ ਫਸਲ ਵਾਜੇ ਠੀਕ ਆ ਮਾਸੀ ਸਭ ਠੀਕ ਆ ਜਿਹੜੀ ਦਾ ਨਿਪੜ ਗਿਆ ਸਾਰਾ ਹਾਂ ਨਿਪੜ ਗਿਆ ਹੋਰ ਭੈਣ ਠੀਕ ਹੋ ਹਾਂ ਵੀਰੇ ਤੂੰ ਦੱਸ ਤੁਸੀਂ ਕਰੋ ਗੱਲਾਂ ਮੈਂ ਲੈ ਲਈ ਚਾਹ ਬਣਾ ਕੇ ਚੱਲ ਸ਼ੁਕਰ ਆ ਵੀਰੇ ਤੂੰ ਆ ਗਿਆ ਮੈਂ ਤਾਂ ਕੱਲ ਦਾ ਤੇਰਾ ਰਾਹ ਦੇਖੀ ਜਾਂਦੀ ਸੀ ਤੈਨੂੰ ਤਾਂ ਪਤਾ ਮੇਰੀ ਸੱਸ ਦੇ ਸੰਧਾਰੇ ਆਏ ਨੂੰ 2 ਦਿਨ ਹੋ ਗਏ ਤੂੰ ਚੁੱਪ ਕਿਉਂ ਕਰੀ ਬੈਠਾ ਮੈਨੂੰ ਤਾਂ ਖਾਤਾ ਸਹੀ ਮੇਰੇ ਵਾਸਤੇ ਕੀ ਕੀ ਲੈ ਕੇ ਆਇਆ ਐਂ ਤੇ ਬਿਸਕੁਟ ਨੇ ਭਾਣੇ ਆ ਪੀਪੇ ਚ ਤੇ ਅੱਜ ਤੇ ਸੂਟ ਨੇ ਆ ਡੱਬਾ ਦਾ ਆ ਬਿਸਕੁਟ ਮੈਨੂੰ ਦੇਸੀ ਘਿਓ ਦੇ ਤਾਂ ਲੱਗਦੇ ਨਹੀਂ ਮੈਂ ਤੈਨੂੰ ਕਿਹਾ ਸੀ ਦੇਸੀ ਘਿਓ ਦੇ ਲੈ ਕੇ ਆਈ ਭਾਣੇ ਕਿਹਾ ਤਾਂ ਤੰਗ ਦੀ ਤਾਂ ਕਰਕੇ ਨਹੀਂ ਬਣਵਾਏ ਗਏ ਦੇਸੀ ਘਿਓ ਦੇ ਬਿਸਕੁਟ ਚੱਲ ਤੂੰ ਮੈਨੂੰ ਸੂਟ ਦਿਖਾ ਮੈਂ ਤੈਨੂੰ ਕਿਹਾ ਸੀ ਨਾ ਕਾਲੇ ਪੀਲੇ ਦੇ ਸੂਟ ਨਾ ਲੈ ਕੇ ਆਈ ਅੱਜ ਕੱਲ ਅੰਗਰੇਜ਼ੀ ਰੰਗ ਚੱਲੀ ਜਾਂਦੇ ਨੇ ਤੂੰ ਫੇਰ ਆ ਕੁਛ ਲੈ ਆਇਆ ਹਾਂ ਸੱਚ ਮੈਂ ਤੈਨੂੰ ਟੂਮ ਛੱਲੇ ਬਾਰੇ ਕਿਹਾ ਸੀ ਬਣਵਾ ਕੇ ਲਿਆਇਆ ਮੇਰੇ ਵਾਸਤੇ ਤੂੰ ਭੈਣੇ ਮੈਂ ਤੈਨੂੰ ਦੱਸਿਆ ਤਾਂ ਹੈਗਾ ਕਿ ਹੱਥ ਵਾਲਾ ਤੰਗ ਸੀ ਕੋਈ ਟੂਮ ਛੱਲਾ ਨਹੀਂ ਬਣਵਾਇਆ ਗਿਆ ਭੈਣੇ ਜੇ ਤੇਰਾ ਹੱਥ ਟੈਟ ਸੀ ਤਾਂ ਤੂੰ ਮੇਰੇ ਵਾਸਤੇ ਕੁਛ ਨਹੀਂ ਲੈ ਕੇ ਆਇਆ ਦਾ ਮਤਲਬ ਮੈਨੂੰ ਨਹੀਂ ਲੋੜ ਤੇਰੇ ਬਿਸਕੁਟਾਂ ਦੇ ਕੱਪੜਿਆਂ ਦੀ ਲੈ ਜਾ ਇਹਨਾਂ ਨੂੰ ਵੀ ਮੈਂ ਕੀ ਕਰਨਾ ਇਹਨਾਂ ਦਾ ਉਹ ਆ ਕੀ ਕਰੀ ਜਾਂਦੀ ਹੈ
ਐਡੀ ਦੂਰੋਂ ਤਾਂ ਜਵਾਕ ਆਇਆ ਸੰਧਾਰਾ ਲੈ ਕੇ ਤੇਰਾ ਕੀ ਗੱਲ ਪਸੰਦ ਨੀ ਇਹ ਸੰਧਾਰੇ ਦਾ ਸਮਾਨ ਹੈ ਪੁੱਤ ਐਂ ਨੀ ਸਿੱਟਦੇ ਹੁੰਦੇ ਮੱਥੇ ਨਾਲ ਲਾਈਂਦਾ ਹੁੰਦਾ ਮਾਸਾ ਵਿਚਾਰਾ ਐਡੀ ਦੂਰੋਂ ਲੈ ਕੇ ਆਇਆ ਬੇਬੇ ਹੋਰ ਕੀ ਕਰਾਂ ਕਿਹਦਾ ਸੰਧਾਰਾ ਲੈ ਕੇ ਆਇਆ ਸਿੱਟਾਂ ਨਾਲ ਤਾਂ ਹੋਰ ਕੀ ਕਰਾਂ ਕਿਉਂ ਬਹੁਤ ਵਧੀਆ ਸੂਟ ਨੇ ਕੀ ਸੋਹਣੇ ਸੂਟ ਨੇ ਆ ਦੇਖ ਕੀ ਸੋਹਣੇ ਕਲਰ ਨੇ ਦੇਖ ਐਂ ਨੀ ਸਿੱਟਦੇ ਹੁੰਦੇ ਪੁੱਤ ਮਾਨ ਕਰੀ ਨਾ ਹੁੰਦਾ ਗਾ ਭੈਣ ਭਾਈ ਦਾ ਆਏ ਦਾ ਹੁਣ ਜਵਾਕ ਐਡੀ ਦੂਰੋਂ ਆਇਆ ਗਾ ਬੇਬੇ ਐਨੀ ਦੂਰੋਂ ਆਇਆ ਤਾਂ ਮੈਂ ਕੀ ਕਰਾਂ ਸੰਧਾਰਾ ਦੇਖੀ ਕਿਹੋ ਜਿਹਾ ਲੈ ਕੇ ਆਇਆ ਸੂਟ ਦੇ ਰੰਗ ਦੇਖੀ ਨਾਲੇ ਬਿਸਕੁਟ ਵੀ ਦੇਸੀ ਘਿਓ ਦੇ ਨਹੀਂ ਹੈਗੇ ਨਾਲੇ ਮੈਂ ਇਹਨੂੰ ਕਿਹਾ ਸੀ ਮੇਰੇ ਵਾਸਤੇ ਟੂਮ ਛੱਲਾ ਲੈ ਕੇ ਆਈ ਉਹ ਵੀ ਨਹੀਂ ਕਰਾਇਆ ਇਹਨੇ ਨਹੀਂ ਕਮਲੀਏ ਤੂੰ ਸੂਟ ਸੁੱਟੀ ਜਾਂਦੀ ਹੈ ਤੈਨੂੰ ਉਰੇ ਕਿਸੇ ਚੀਜ਼ ਦੀ ਘਾਟ ਹੈ ਤੂੰ ਟੂਮ ਛੱਲੇ ਇਹਨਾਂ ਤੋਂ ਮੰਗਦੀ ਹੈਗੀ ਹੈਂ ਐਂ ਦੱਸ ਮੈਨੂੰ ਸ਼ੁਕਰ ਕਰ ਤੇਰਾ ਭਾਈ ਸੰਧਾਰਾ ਲੈ ਕੇ ਤਾਂ ਆ ਗਿਆ ਕਈ ਤਾਂ ਆਪਦੇ ਸੰਧਾਰਿਆਂ ਨੂੰ ਵੀ ਤਰਸਦੀਆਂ ਨੇ ਭੈਣਾ ਤੂੰ ਸੁੱਟੀ ਜਾਂਦੀ ਹੈਗੀ ਉਹੀ ਨਹੀਂ ਕਮਲੀਏ ਸੰਧਾਰਾ ਤਾਂ ਕਰਮ ਵਾਲਿਆਂ ਨੂੰ ਮਿਲਦਾ ਹੁੰਦਾ ਕੀ ਹੋ ਗਿਆ ਜੇ ਤੀ ਇਹਨਾਂ ਦਾ ਹੱਥ ਡੈਟ ਹੈ ਗਾਹਾਂ ਨੂੰ ਵਧੀਆ ਸੰਧਾਰਾ ਆ ਜਾਊਗਾ ਨਾਲੇ ਸੰਧਾਰੇ ਦੇ ਚੱਕਰ 'ਚ ਭੈਣ ਭਾਈਆਂ ਦਾ ਰਿਸ਼ਤਾ ਨਹੀਂ ਤੋੜੀ ਨਾ ਹੁੰਦਾ ਜੇ ਕੇਰਾਂ ਟੁੱਟ ਜੇ ਫਿਰ ਮੁੜ ਕੇ ਜੁੜਦਾ ਨਹੀਂ ਹੁੰਦਾ ਭੈਣ ਭਾਈ ਦਾ ਰਿਸ਼ਤਾ ਤੂੰ ਸਹੀ ਕਹਿੰਦੀ ਆ ਬੇਬੇ ਮੈਂ ਲਾਲਚ ਚੰਨੀ ਹੋ ਗਈ ਸੀ ਪਰ ਤੂੰ ਮੇਰੀ ਅੱਖਾਂ ਖੋਲਤੀਆਂ ਮੈਨੂੰ ਮਾਫ ਕਰ ਦੇ ਬੇਬੇ ਮਾਫੀ ਮੈਥੋਂ ਨਾ ਮੰਗ ਪੁੱਤ ਮਾਫੀ ਆਪਦੇ ਭਾਈ ਤੋਂ ਮੰਗ ਐਨਾ ਸੋਹਣਾ ਸੰਧਾਰਾ ਲੈ ਕੇ ਆਇਆ ਜਿਹੜਾ ਸੁੱਟਿਆ ਤੂੰ ਮਾਫੀ ਮੰਗ ਇਹ ਕਰੂ ਤੈਨੂੰ ਮਾਫ ਮੈਨੂੰ ਮਾਫ ਕਰ ਦੇ ਵੀਰੇ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਤੇਰਾ ਸੰਧਾਰਾ ਐਵੇਂ ਸਿੱਟ ਰਹੀ ਸੀ ਮੈਂ ਉਹਦੇ ਪਿੱਛੇ ਤੇਰਾ ਪਿਆਰ ਹੀ ਨਹੀਂ ਦੇਖ ਸਕੀ ਕੋਈ ਨਾ ਭੈਣੇ ਮਾਫੀ ਲਈ ਤਾਂ ਕੀ ਗੱਲ ਆ ਇੰਨੀ ਬਹੁਤਾ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ ਆਪਣਾ ਰਿਸ਼ਤਾ ਟੁੱਟਣ ਤੋਂ ਬਚ ਗਿਆ ਰਹੀ ਗੱਲ ਟੂਮ ਟਾਕੀ ਦੀ ਭੈਣੇ ਮੇਰਾ ਕੰਮ ਚੱਲ ਪੈਣਾ ਮੈਂ ਤੈਨੂੰ ਟੂਮ ਟਾਕੀ ਵੀ ਕਰਾ ਕੇ ਦੇ ਦੂੰਗਾ ਨਾ ਨਾ ਵੀਰੇ ਮੈਨੂੰ ਟੂਮ ਛੱਲੇ ਦੀ ਕੋਈ ਲੋੜ ਨਹੀਂ ਆਪਣਾ ਦੋਨਾਂ ਦਾ ਰਿਸ਼ਤਾ ਬਸ ਐਵੇਂ ਬਣਿਆ ਰਵੇ ਮੈਨੂੰ ਉਹੀ ਬਹੁਤ ਆ ਹਾਂ ਬਾਈ ਸ਼ਾਬਾਸ਼ ਪੁੱਤ